सारे वेखण वालियां नूं नमस्कार सत श्री अकाल। असीं वख वख टॉपिक्स ते तुहानूं वीडियोज़ दिखाउंदे रहिणे आ, पर अज असीं तुहानूं सन 1919 दे विच जन्मे सरदार बुग्गा सिंह उहनां दे परिवार बारे ते उहनां दी जिंदगी बारे दस रहे हां, दिखा रहे हां। तुहानूं भी इहनां दी जिंदगी तों कुछ प्रेरणा मिलेगी कि इन्नी उम्र दे विच वी इह अपना सारा खाण पीण दा काम आप करदे ने, जो भी अपनियां रफा हाजतां जांदे ने, जो कसरत करदे ने, सैर करन जांदे ने, बल्कि अपने आप ही नहाउंदे ने, सारे परिवार दे विचों किसी नूं कोई दुख तकलीफ नहीं है इन्हां तों। ते आओ फिर सारी वीडियो एंड तक जरूर वेखो तां कि तुसीं भी जाण सको जिंदगी दे इह राज़। अज असीं तुहानूं इन्हां दा परिवार दिखा रहे हां। इन्हां दे परिवार दे विच तीन बेटे ने ते पोते ने, पड़ोते ने, पड़ोतियां ने, नोहां ने, पोत नूहां, इन्हां सारे परिवार दे विच। पर अज परिवार दे कुछ मैंबर एबसेंट ने, गए हुए ने बाहर काम धंधियां दे उत्ते। साढ़े कोल जिहड़े भी परिवारक मैंबर ने, असीं उन्हां नाल गलबात तुहाडी जरूर करवावांगे। जिवें कि असीं तुहानूं दस रहे सी कि बापू जी सिर्फ अपने काम ही आप नहीं करते, बल्कि तां परिवारक मैंबरां दी सहायता भी करते ने। आ वेखो पशुआं वास्ते जो नीरा चारा लिआंदा होया गड्डी दे उत्ते, उस नीरे नूं लिया के ये पशुआं नूं पा रहे ने। वेखो जी बापू अपने काम तो आप बापू जी करते ही ने, बल्कि इन्हों की सहायता भी परिवारक मैंबर की हो जाती है कि जदों पशुओं को भी पट्ठे पा देंगे ने। यह देखो कि किसी नूं कोई सहायता की लोड़ नहीं होंदी, ये अपने नहाउण धोउण का सारा काम आप ही कर लेंदे ने। बापू जी इशनान करके बाहर भी आ गए ने। देखो किसी नूं किसी तरह की कोई दिक्कत नहीं है, बापू जी नूं सारा काम आप कर लेंदे ने। हाँ जी, सरदार बुग्गा सिंह जी जिन्हां दा जन्म सन 1919 फकरसर थेड़ी जिला श्री मुक्तसर साहब पंजाब विच होया। ते इन्हां दे तीन बेटे ने, सरदार बलदेव सिंह, सरदार रूप सिंह, सरदार गुरप्यार सिंह। ते महाराज की कृपा नाल अगे पोते कुलविंदर सिंह, गुरविंदर सिंह, राजू सिंह ते गोरा सिंह। हाँ जी बापू जी बड़े खुशकिस्मत ने। तुसीं कहावत सुनी हुई होनी है कि बड़े खुशकिस्मत होंदे ने बड़े कर्मा वाले हुंदे दादे जो जा चढ़दे पोते दी। ते बापू जी तो सुख ना बहुत कर्मा वाले ने, यह अपने कई पोत्यां दी जन चढ़ चुके ने। जी हाँ, इन्हां दे पोते ने प्रिंस नवनीत, पोते ने कुलविंदर सिंह, गुरविंदर सिंह, राजू ते गोरा सिंह। हाँ जी अगे पड़पोत्यां दी आपां गल करिए, प्रिंस नवनीत ते पड़पोत्री है मनवीर, उस तो बाद गुरजीत सिंह, मनिंदर सिंह, हरमन ते मन्नत कौर। हाँ जी गोरा सिंह इन्हां दी जो लड़की है हरमन कौर, बाबा जी की पड़पोती। जी हाँ, एडे वड्डे परिवार के मालक बड़े खुशकिस्मत ने कि अपना सारा काम आप कर लेंदे ने। ते फिर अज असी ओ राज दीयां गल्लां तुहानूं दसन जा रहे ने, उन्हां तों सुन के आपां उन्हां तों सुनदे हां कि किवें राज दीयां गल्लां ने, किवें अपनी उन्होंने जिंदगी गुजारी है। हाँ जी बापू जी बुग्गा सिंह जी, असी साढ़े चैनल ते सब तो पहला तो सारे दर्शक तुहानू वेख रहे ने। ते सन 1919 दे विच तुहाडा जन्म होया, किन्ने भैन भरा सी जी तुसी? असी तीन भैणा सी जी, चार अठ भरा है। अच्छा, तीन भैणा ते तुसी चार भरा, यानी कि अठ जने। ठीक है जी, ठीक है, ठीक है। तो बापू जी हुण तक तुसी वधिया तुरे फिरदे हो, वधिया, कोई साढ़े दर्शक जानना चाहुंदे होणगे कि किस तरह की तुसी खुराक किस तरह की खाने हो? खुराक जी दो फुलके छक ली दी है। ठीक है जी, बस एहो ही है। ठीक है जी, सादी रोटी खाने हो तुसी? हाँ जी। हाँ, तो बापू जी कदे कोई नशा पत्ता? ना जी, नशा पत्ता काई नहीं। ठीक है जी, यही राज है कि तुसी हुण तक वधिया आपदा तुरे फिरदे हो, वधिया तुहाडी उम्र बिता रहे हो, नशा पत्ता कोई नहीं करदे तुसी? ना जी। ठीक है बापू जी, तुहाडे अगे तीन लड़के आ, उन्हां दा परिवार आ। हाँ। ठीक है, ते इन्हां वल्लों पूरा सहयोग मिलदा तुहानू? ठीक है जी। ठीक है, सेवा करदे आ तुहाडी? करदे आ जी। ते मैं तां इह वेख्या कि सेवा करन दे लान नाल तुहाडे तक तुसी तां वधिया आप ही तुरे फिरदे हो, आप ही पशुआं नूं पट्ठे पाउंदे, सारा कुछ ही करदे आ जी। ते सेवा करन दा मौका ही नहीं दिंदे तुसी तां इहनां नूं? हैं, सेवा करन दा मौका ही नहीं दिंदे तुसी इहनां नूं? ते रब करे देवे देओ वी ना, है ना? बहुत वधिया गल है, तुहाडे ते मेहर है। ते ठीक है जी, शुक्र है। हाँ हाँ, शुक्र है उस परमात्मा वाहे। हाँ, मेहर चाहीदी है। बापू जी मेरे दिमाग में एक गल होर आउंदी है। हाँ, कट दे बापू जी,
ਤੁਹਾਡਾ ਜਨਮ ਤਾਂ 1919 'ਚ ਹੋਇਆ ਸੀ ਅਤੇ ਭਾਰਤ ਪਾਕਿਸਤਾਨ ਦੀ ਵੰਡ ਆ ਜਿਹੜੀ 1947 ਦੇ ਵਿੱਚ ਹੋਈ ਹੈ ਨਾ, ਇਹ ਵੰਡ ਦੀਆਂ ਗੱਲਾਂ ਯਾਦ ਆ ਤੁਹਾਨੂੰ, ਰੌਲੇ ਦੀਆਂ ਜੋ ਰੌਲਾ ਪਿਆ ਸੀਗਾ ਆਪਣੇ? ਹਾਂ ਯਾਦ ਹੈ ਜੀ। ਦੱਸੋਗੇ ਕੋਈ ਸਾਨੂੰ ਥੋੜ੍ਹੀ ਮੋਟੀ ਗੱਲਬਾਤ ਕਿਵੇਂ ਵੀ ਰੌਲਾ ਪਿਆ ਜਦੋਂ ਤੁਸੀਂ, ਅਤੇ ਤੁਸੀਂ ਕਿੱਥੇ ਸੀਗੇ ਕੀ ਤੁਸੀਂ? ਹਾਂ ਅਸੀਂ ਜੀ ਪਿੰਡ ਸੀਗੇ। ਅੱਛਾ। ਹਫੋਰ ਦੀ ਮੰਡੀ ਲੱਗੀ ਸੀ। ਅੱਛਾ ਜੀ। ਅਤੇ ਪਸ਼ੂ ਲੈ ਕੇ ਆਏ ਸੀ ਅਸੀਂ 5-6 ਜਾਣੇ। ਅੱਛਾ ਜੀ। ਅਤੇ ਅਸੀਂ ਆ ਕਵਰਾਲੇ ਦੇ ਉਰਲੇ ਪਾਸੇ ਨਹਿਰ ਦੇ ਉੱਤੇ, ਅੱਛਾ, ਰੋਟੀ ਖਾਧੀ ਆ ਕੇ ਫਕਰ ਸਰੋਂ। ਅੱਛਾ। ਰੋਟੀ ਖਾਂਦੇ ਸਾਡੇ ਕੋਲ ਜੀ ਉਹ ਤਾਇਆ ਗੰਡਾ ਬੋਤੀ ਲਈ ਜਾਂਦਾ। ਅੱਛਾ, ਬੋਤੀ 'ਤੇ? ਆ ਬੋਤੀ 'ਤੇ ਸੀਗਾ ਉਹ, ਅਤੇ ਅਸੀਂ ਥੱਲੇ ਰੋਟੀ ਖਾਂਦੇ ਜੀ। ਅੱਛਾ ਜੀ। ਅਸੀਂ ਆਖਿਆ ਆ ਜਾ ਤਾਇਆ ਰੋਟੀ ਖਾ ਲਾ। ਹਾਂਜੀ। ਅਤੇ ਚੱਲਦੇ ਹੈ। ਹਾਂ। ਉਹ ਆਖਣ ਲੱਗੇ ਵੀ ਮੈਨੂੰ ਤਾਂ ਉਹ ਮੁੰਡਿਆਂ ਨੇ ਆਖਿਆ ਵੀ ਸਾਡੀ ਰੋਟੀ ਇਸ ਵੇਲੇ ਨੂੰ ਉਪੜਾਈ ਅਤੇ ਮੈਂ ਤਾਂ ਉੱਥੇ ਅਪੜਨਾ। ਅੱਛਾ। ਅਸੀਂ ਆਖਿਆ ਵੀ ਤੇਰੀ ਸਲਾਹ ਹੈ। ਹਾਂ। ਉਹ ਜੀ ਸਾਥੋਂ ਤੁਰ ਗਿਆ। ਅੱਛਾ। ਤੁਰ ਗਿਆ ਜਦੋਂ 5-7 ਮਰੱਬੇ ਗਿਆ, ਉੱਥੇ ਆਉਂਦਾ ਉਹਨੂੰ 2 ਬੰਦੇ ਟੱਕਰੇ। ਅੱਛਾ ਜੀ। ਰੌਲਾ ਛੱਡਦਾ ਜਦੋਂ? ਜਦੋਂ ਰੌਲਾ ਛੱਡਦਾ। ਹਾਂ ਠੀਕ ਹੈ ਜੀ, ਹੁਣ ਦੱਸੋ। ਹਾਂ ਜੀ, ਉਹ ਫਿਰ ਮੁੜਿਆ ਆਵੇ ਜਦੋਂ ਸਾਡੇ ਕੋਲ ਤਾਂ ਖੜਾ ਨਾ। ਠੀਕ ਹੈ। ਅਤੇ ਉਹਨਾਂ ਨੇ ਲੁੱਟ ਖੋਲਿਆ ਜੋ ਕੁਛ ਸੀਗਾ, ਉਹਦੇ ਇੱਕ ਖੂੰਡੇ 'ਚ ਸੇਲਾ ਜਿਹਾ ਹੁੰਦਾ। ਅੱਛਾ। ਉਹਨਾਂ ਨੇ ਐਂ ਢੂਈ 'ਚ ਮਾਰਿਆ ਅਤੇ ਇੱਥੋਂ ਦੀ ਲਹੂ ਜਿਹਾ ਨਿਕਲੇ। ਅੱਛਾ। ਅਸੀਂ ਆਖੇ ਯਾਰ ਆ ਕੀ ਹੋ ਗਿਆ, ਤਾਇਆ ਤਾਂ ਮੁੜਿਆ ਆਉਂਦਾ। ਹਾਂ। ਉਹ ਬੋਤੀ ਦੇਗੀ ਉਹਦੀ ਭੱਜ ਗਈ। ਹਾਂ। ਜੇ ਆਏ ਤਾਂ ਉਹ ਆਹਦਾ ਵੀ ਮੈਨੂੰ ਪਿੰਡ ਛੱਡ ਕੇ ਆਓ। ਹਾਂ। ਅਸੀਂ ਆਖਿਆ ਸਾਡੇ ਕੋਲ 2-2 4-4 ਪਸ਼ੂ ਹੈ। ਹਾਂ। ਅਤੇ ਅਸੀਂ ਪਿੰਡ ਕੀ ਜਾ ਸਕਦੇ ਹਾਂ। ਹਾਂ। ਤੂੰ ਆ 12 ਵਾਲੀ ਗੱਡੀ ਆਉਣ ਵਾਲੀ ਹੈ ਅਤੇ ਕਬਰ ਵਾਲੇ ਸਟੇਸ਼ਨ 'ਤੇ ਜਾ, ਵੜਾ ਲੈ 2 ਰੁਪਈਏ ਉੱਥੇ ਚੜ ਜੇ। ਉਦੋਂ 8-12 ਨੇ ਲੱਗਦੇ ਸੀ। ਅੱਛਾ। ਅਤੇ ਉੱਥੋਂ ਉਹ ਤਾਂ ਉੱਥੇ ਰਹਿ ਗਿਆ ਜੀ, ਅਸੀਂ ਪਸ਼ੂ ਲੈ ਗਏ ਮੰਡੀ 'ਤੇ। ਹਾਂ। ਜੇ ਅਸੀਂ ਗਏ ਤਾਂ ਆਪਦਾ ਇੱਕ ਟੁੱਟਿਆ ਜਿਹਾ ਟੱਪ ਮੈਂ। ਹਾਂ। ਅਤੇ ਉਹਦੇ 'ਚ ਢਾਬਾ ਅਤੇ ਚਾਹ ਬਣੇ ਉੱਥੇ। ਅੱਛਾ। ਅਸੀਂ ਆਖਿਆ ਵੀ ਇੱਥੇ ਤਾਂ ਕੱਠ ਨਹੀਂ ਵੱਠ ਨਹੀਂ ਲੈਣਾ ਨਹੀਂ ਦੇਣਾ ਨਹੀਂ, ਅਤੇ ਹੁਣ ਕਿਵੇਂ ਕਰੀਏ ਕਿਵੇਂ ਕਰੀਏ। ਹਾਂਜੀ। ਅਸੀਂ ਜੀ ਸਾਡੇ ਕੋਲ ਆਥਣ ਦੀਆਂ ਵੀ ਰੋਟੀਆਂ ਪੱਕੀਆਂ ਸੀ। ਅੱਛਾ ਜੀ। ਪੱਕੇ ਇੱਕ ਇੱਕ ਰੋਟੀ ਖਾ ਲਈ, ਚਾਹ ਦੀ ਬਾਟੀ ਕਰਾ ਲਈ, ਉਦੋਂ ਬਾਟੀਆਂ 'ਤੇ ਚਾਹ ਦਿੰਦੇ। ਅੱਛਾ ਜੀ। ਬਾਟੀ ਚਾਹ ਦੀ ਪੀ ਲਈ, ਹੁਣ ਕਿਵੇਂ ਕਰੀਏ। ਹਾਂਜੀ। ਕਿਵੇਂ ਕੀ ਵੀ ਆਪਾਂ ਮੰਡੀ ਲੈਣਾ ਨਹੀਂ ਦੇਣਾ ਨਹੀਂ ਇੱਥੇ ਕੁਛ, ਤਾਂ ਪਿੰਡ ਨੂੰ ਮੁੜ ਪਓ। ਅੱਛਾ, ਮੰਡੀ ਲੱਗੀ ਨਹੀਂ ਉੱਦਣ ਜੀ? ਹਬੋਰ ਦੀ ਮੰਡੀ ਲੱਗ ਗਈ ਸੀ ਜੀ। ਹਾਂ ਹਾਂ। ਉਦੋਂ ਫਿਰ ਅਸੀਂ ਆਪਦਾ ਖਾ ਪੀ ਕੇ ਅਤੇ ਦਿਨ ਛਿਪੇ ਮਾਲ ਪੁੱਠਾ ਹੀ ਮੋੜਤਾ। ਪੁੱਠਾ ਮੋੜਿਆ ਅਤੇ ਅਸੀਂ ਆਪਦਾ ਘਰੇ ਆ ਗਏ। ਹਾਂ। ਸਾਨੂੰ ਕੋਈ ਨਹੀਂ ਟੱਕਰਿਆ, ਸਾਰੇ ਮੁਸਲਮਾਨਾਂ ਦੇ ਪਿੰਡ ਸੀ, ਬੱਲੂਆਣਾ ਕਬਰ ਵਾਲਾ ਸਾਰਾ ਸੜਕ ਦੇ ਉੱਤੇ। ਤੁਹਾਡੇ ਪਿੰਡ 'ਚ ਸੀਗੇ ਮੁਸਲਮਾਨ ਫਕਰ ਸਰ ਸੀਗੇ ਜੀ? ਠੀਕ ਹੈ। ਫਿਰ ਉਹ ਵੀ ਉੱਠ ਕੇ ਜਾ ਵੜੇ? ਉਹ ਉੱਠ ਕੇ ਜਾ ਵੜੇ ਸੀ ਘੁਮਿਆਰੇ। ਅੱਛਾ। ਘੁਮਿਆਰੇ ਵਾਲੀ ਫਾੜਕ ਤੋਂ ਮੁੜੇ ਆਏ। ਹਾਂ। ਆਦੇ ਯਾਰ ਚਲੋ, ਆਪਾਂ ਤਾਂ ਆਪਦੇ ਘਰੇ ਹੀ ਚਲੋ ਅਤੇ ਨਹੀਂ ਜਾਂਦੇ। ਅੱਛਾ। ਫਕਰ ਸਰ ਹੀ ਮੁੜੇ ਆਏ? ਫਕਰ ਸਰ ਆ ਗਏ। ਅੱਛਾ ਅੱਛਾ ਅੱਛਾ। ਜਦੋਂ ਫਕਰ ਸਰ ਆ ਗਏ, ਸਮਝ ਲਾ ਤੇ ਉਹ ਦਰੋਗਾ ਮਰਾਸੀ ਸੀ, ਉਹ ਸ਼ਰਾਬ ਸ਼ਰੂਬ ਲਿਆਉਂਦਾ ਸੀ। ਅੱਛਾ। ਉਹ ਸ਼ਰਾਬ ਦਾ ਪੀਪਾ ਲਿਆਇਆ ਸੀ ਮਾਲਾ ਵਾਲਿਓ, ਚੋਰੇ ਵਾਲਿਓ। ਹਾਂਜੀ ਹਾਂਜੀ। ਅਤੇ ਉਹਨਾਂ ਨੇ ਤਾਂ ਆਪਦਾ ਦਾਰੂ ਨਾਲ ਡੱਕ ਲਏ। ਹਾਂ। ਅਤੇ ਆ ਬਾਲ ਬੱਚਾ ਅਤੇ ਸਾਰੇ ਇਕੱਠੇ ਹੋ ਗਏ ਇੱਕ ਘਰੇ, ਇਕੱਠੇ ਹੋ ਗਏ। ਉਹ ਸਾਰਿਆਂ ਨੂੰ ਵੱਢੀ ਗਿਆ, ਕਿਸੇ ਨੇ ਚੂਕ ਨਹੀਂ ਕੀਤੀ, ਉਹਨਾਂ ਨੇ ਆਪ ਹੀ ਵੜਤੇ। ਅੱਛਾ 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 ਅੱਛਾ। ਸਾਰੇ ਮਾਰਤੇ। ਅਤੇ ਅਸੀਂ ਘਰੇ ਆਏ ਜਦੋਂ, ਅਤੇ ਮੇਰੀ ਮਾਂ ਆਖਣ ਲੱਗੀ ਆਪਾਂ ਪੁੱਤ
मेला वेखन चलीए कि बापू जा वरदा हर मेले से आप चलीए असी नहा धो के तैयार हो गए बारह वाली गड्डी चढ़ गए जोगी पीर का मेला लग्या किथे लग्या मानसा अच्छा मानसा को जोगी पीर बाबा अच्छा असी उठे सानू कई दिन लग गए मेले ते हाँ मेले ते अच्छा जो सानू मैनू मेरा मामा छड़न गया मेरी माँ दी पाई सानू ते छड़ गया मैं बाल बच्चे ते जाना हाँ उन्हें गड्डी जोड़ी अगे गड्डे दा टंगे पे होंगे अपना अंदर अच्छा तो गड्डिया से नीरा चारा लिया कारीगर अड़की गड्डी होंगी है अच्छा अच्छा वो समझ रहा भी गड्डी चो मानसा न चल पे हाँ राह दे विच एक बंदा टकरिया वो आदा गुजर सिंह तू बूजी नू छड़न जाना स्टेशन ते फिर बंदे वड्डे पए ते खच्चर तुरे फिरदे आ खच्चर स्टेशन ते हाँ स्टेशन ते अच्छा काई नहीं असी पुछे मुड़ पे जी अच्छा पिछे मुड़ के घरे पहला चाह चू पी के गए सी फिर रोटी पका ली उठे आपदा खा के ते मेरी माँ दी पाई सानू तो छड़ के आ जरूर वो साढ़े मामे की धी व्याई सी बूढ़े की अरूड़े की अच्छा असि उठे जा बड़े दूजी लैन से टपे वाली से उठे गए जो समझ ला कड़ेली मेरी माँ की मासी सी अच्छा उन्हें कोले जा बड़े वो सानू आते भी उतो मेरे मामे का पुत मुड़िया तो मेरा मामा सानू ले गया ले गया असी उठे गए तो ओह गल उई भी स्टेशन रौला पिया खड़ा मुसलमान भी वे पे कुछ ओ खच्चर तुरे फिर बापू जी इधर जो मुसलमान वढ़ते थे फिर अपने उधर भी तो हिंदू सिख इस तरह ही कतलेआम होया सी दोनों पासे उधर भी तो होया सी कतलेआम हाँ इधर मुसलमान वढ़ते उधर हिंदू सिख वढ़ते हाँ हाँ जी उन्होंने आप ही मारते जी असी कोई मारिया नहीं तुहाडा परिवार तो सुरक्षित रहा तुहाडे परिवार को कोई नुकसान तो नहीं पहुंचा कोई धक्का नहीं पहुंचा जी उत्थे ही रहे तुसीं हाँ उत्थे रहे कड़ेली कड़ेली फिर असी हाँ जी गड्डी का पता लिया था वो आदा भी गड्डी तो तीन बजे आऊगी आठने दोपहरे तीन बजे आठने हाँ हाँ असी आख्या भी वह तो फिर आपू ठंडे रात कट्टी पू हाँ असी आपदा उतों स्टेशन से आ गए आपका समान चक के गड्डी मिल गई फिर हाँ गड्डी को चल तीन बजे गड्डी आ गई थी बठिंडे आ गए अच्छा बठिंडे असी रात कट्टी मैं नहा के आया मेरे को कृपान सी एक मैं पांच कृपियां चले बनाई शादी जी अच्छा ते वो एक कोठे बंदा टकरिया तेरे मेरे अर्गा वादा भाई तू ना आया है मैं ना आया हूँ मैं क्या तू ना आया वो मेरी कृपान ले गया तो उसके कोले गंडासा सी कतलगढ़ लैके तो उस बेईमान हो गया कृपान सड़ लिया गया एक मौका कृपान ले गया तो एक मौका मौका रह गया वह एक गंडासा रह गया है हूँ गंडासा हाँ है गंडासा वो हूँ वो जी वो तो टोड़ भनता से उतो एक रलियो नहीं सी गंडासी तेली सी रले पिंड तो वैली तो मेरे मामे का पोता था 2 रुपया च गंडासी दिता बड़ी अच्छा वही असी वो तो गंडासी ले ली अच्छा तेली वाली तो असी जी बठिंडे आ गए जो तो वह बेईमान हो गया वो ले गया तो हाँ जी हाँ हाँ तो तुम घर पहुँच गए फिर सुख न पहुँच गए घर घर असी सुख न पहुँच गए फिर असी उतों समझ लिया भी गड्डी फड़ी फिर ट्रेन आ गो उतो गड्डी फड़ी अच्छा फकर सर आ गए फिर फकर सर नहीं खड़ती थी सानू आज खड़ती नहीं मैं आख्या 5 रुपये ले ला यार ते माड़ा जा हाँ। पैर मल दी माड़ा जा हाँ।
ਕਿ ਅਸੀਂ ਆਪਦਾ ਉਤਰ ਜਾਵਾਂਗੇ ਉਤਰ ਜਾਵਾਂਗੇ ਹਾਂ ਉਹ ਆਦਾ ਵੀ ਨਹੀਂ ਨਾਲੇ ਖੜ ਕੇ ਗਈ ਆ ਉਹ ਫਿਰ ਤੁਸੀਂ ਕਿੱਥੇ ਉਤਰੇ ਫਿਰ ਹੈ ਤੁਸੀਂ ਕਿੱਥੇ ਉਤਰੇ ਅਸੀਂ ਫਿਰ ਤੁਹਾਨੂੰ ਦੱਸ ਦੇਣਾ ਵੀ ਉਹ ਗੱਡੀ ਜਦੋਂ ਗਈ ਤੇ ਉਤਰੇ ਤਾਂ ਅਸੀਂ ਗਿੱਦੜਵੇ ਅੱਛਾ ਅੱਛਾ ਗਿੱਦੜਵੇ ਹਾਂ ਹਾਂ ਹਾਲਾ ਹਾਲੀ ਗੱਡੀ ਆਉਣ 4 ਵਜੇ ਉਹ ਆਦੇ ਵੀ ਤੁਸੀਂ ਅਸੀਂ ਆਖਿਆ ਵੀ ਅਸੀਂ ਤਾਂ ਫਕਰਸਰ ਜਾਣਾ ਉਹ ਆਦੇ ਤੇ ਉੱਥੇ ਤਾਂ ਲਾਈ ਚੇਲੀ ਹੋਰੀ ਜਾਣਦੇ ਹੁੰਦੇ ਨੇੜੇ ਨੇੜੇ ਵਾਲੇ ਜਾਣਦੇ ਹੁੰਦੇ ਹਾਂਜੀ ਉੱਥੇ ਲਾਈ ਚੇਲੀ ਹੋਰੀ ਬੈਠੇ ਆ ਕਮਾਦਾਂ 'ਚ ਜਿੱਥੋਂ ਦੀ ਹੁਣ ਨਹਿਰਾਂ ਨਿਕਲੀਆਂ ਅੱਛਾ ਗੱਡੀ ਦੀ ਜੀ ਕੋਲੇ ਅੱਛਾ ਉੱਥੇ ਤਾਂ ਉਹ ਹੈਗੇ ਤੇ ਉਹ ਮਾਰ ਦੇਣਗੇ ਤੁਹਾਨੂੰ ਤੇ ਵੱਢ ਦੇਣਗੇ ਤੁਹਾਨੂੰ ਤੇ ਤੁਸੀਂ ਇੱਥੇ ਰਹੋ ਗਿੱਦੜਵੇ ਕੋਲੇ ਪੈ ਜੂ ਤੂੰ ਸਾਡੇ ਕੋਲੇ ਪੈ ਜੀ ਤੜਕੇ ਜਾਇਓ ਅੱਛਾ ਅਸੀਂ ਜੀ ਉਹਨਾਂ ਦੇ ਨਾਲ ਮੁੜਿਆ ਮੇਰੀ ਮਾਂ ਦੀ ਮੋਟਰਚਲ ਪੁੱਤ ਅਸੀਂ ਆਖਿਆ ਜੀ ਸ਼ਕੀਰੀਆਂ ਤਾਂ ਸਾਡੀਆਂ ਤੇ ਦੋ ਚਾਰ ਹੈਗੀਆਂ ਉਹ ਤੇ ਉਹਨਾਂ ਦੇ ਘਰੇ ਛੱਡ ਦਿਆਂਗੇ ਉਹ ਆ ਲੰਮੀ ਵਾਲੀ ਸੜਕ ਤੇ ਫੇਰ ਆ ਗਏ ਅੱਛਾ ਇੱਥੇ ਆਏ ਮਖਮਾ ਆਹ ਥਰਾਜ ਵਾਲਾ ਖੜਾ ਹੈਗਾ ਡੂਡਕੋ ਤੇ ਆਪਾਂ ਤੁਰਕੇ ਚੱਲ ਹੁਣ ਚੱਲ ਵੜਦੇ ਹਾਂ ਉਦੋਂ ਤੁਰਦਾ ਹੀ ਬਾਲਾ ਸੀ ਹਾਂ ਅਸੀਂ ਉੱਥੋਂ ਮੇਰੀ ਮਾਂ ਨੂੰ ਆਖ ਕੇ ਰਹੇ ਤਾਂ ਨਾ ਤੇ ਅਸੀਂ ਐਂ ਥਰਾਜ ਵਾਲੇ ਨੂੰ ਹੋ ਗਏ ਕਿਹੜਾ ਰਾਹ ਆਉਂਦਾ ਸੀਗਾ ਉਹ ਉਹਨੂੰ ਸਿੱਧਾ ਸੀ ਦੂਜਾ ਵਲ ਕੇ ਆਉਣਾ ਪੈਂਦਾ ਸੀ ਅਸੀਂ ਉੱਥੇ ਜਾ ਵੜੇ ਤੇ ਜਦੋਂ ਅਸੀਂ ਥਰਾਜ ਵਾਲੇ ਨੂੰ ਜਾਣ ਲੱਗੇ ਤੇ ਦੋ ਮੱਝ ਵੀ ਚੱਕਰ ਗਏ ਅੱਛਾ ਉਹ ਮਾਰਦੇ ਆਉਣ ਬੋਕਰਾਂ ਤੇ ਮੈਂ ਵੀ ਡੰਡ ਕੱਢਣ ਲੱਗ ਗਿਆ ਤੇ ਇਹ ਤਾਂ ਨਿਸ਼ਾਨੀ ਸੀ ਡੰਡ ਬੈਠਕਾਂ ਕੱਢਣ ਦੀ ਹਾਂ ਉਹ ਗੰਡਾਸੀ ਮੇਰੇ ਕੋਲੇ ਹਾਂ ਉਹ ਜਿਹੜੀ ਚੋਰ ਛੱਡ ਗਿਆ ਸੀ ਤੁਹਾਡੇ ਕੋਲ ਹਾਂਜੀ ਜਿਹੜੀ ਉਹ ਤੇਲੀ ਤੋਂ ਲਈ ਸੀ ਵੈਲੀ ਤੋਂ ਮੈਂ ਤਾਂ ਆਪਦਾ ਉਹ ਗੰਡਾਸੀ ਘਕਾਈ ਆਵਾਂ ਆਪਦੇ ਉੱਤੋਂ ਦੀ ਤੇ ਉਹ ਕਿਲੇ ਤੇ ਦੂਰ ਖੜ ਗਈ ਅੱਜ ਵੀ ਮੈਨੂੰ ਐਂ ਪਤਾ ਲੱਗਦਾ ਨਾ ਵੀ ਆਖਿਆ ਜਦੋਂ ਆਹੀ ਪਿੰਡ ਗਏ ਨੀ ਤੇ ਪੁੱਛ ਲੈਂਦੇ ਹਾਂ ਮੈਂ ਆਖਿਆ ਵੀ ਆ ਜਾਓ ਤੁਸੀਂ ਤੁਰਿਆ ਉਹ ਯਾਰ ਪੁੱਛਾਂ ਕਿ ਉਹ ਮੁੜਦੇ ਹੈ ਪਰ ਉਹ ਜੀ ਵਿਸ਼ਾਮ ਅਸੀਂ ਦਰਾਜ ਵਾਲੇ ਆ ਗਏ ਉੱਥੇ ਮੇਰੀ ਮਾਂ ਦੀਆਂ ਮਾਸੀਆਂ ਸੀ ਰਾਤ ਕੱਟੀ ਸਾਡੇ ਪਿੰਡ ਦੇ ਮੇਰੇ ਚਾਚੇ ਹੋਰੀ ਉੱਥੇ ਨਾਲ ਰਹਿੰਦੇ ਆ ਕੇ ਬਾਗੇ ਕੇ ਘਰੇ ਪੀ ਜਾਂਦੇ ਆ ਅਗਲੇ ਦਿਨ ਪਿੰਡ ਆਏ ਫਿਰ ਹਾਂ ਨਹੀਂ ਉਦੋਂ ਹੀ ਠੀਕ ਉਹ ਤਾਂ ਮੁੜ ਗਏ ਤੁਸੀਂ ਮੇਰੀ ਮਾਂ ਜੀ ਆ ਪੁੱਤ ਉਹ ਗੱਲ ਹੋ ਗਈ ਤੂੰ ਮੰਨਿਆ ਨਾ ਮਾਂ ਤੂੰ ਫਿਕਰ ਨਾ ਕਰ ਤੂੰ ਆ ਝੋਲੇ ਜੇ ਫੜ ਦੋ ਝੋਲੇ ਸੀ ਦੋ ਗੰਡਾਸੇ ਸੀ ਲੈ ਕੇ ਉਹਨਾਂ ਨੂੰ ਪਿੰਡ ਆ ਗਏ ਤੁਸੀਂ ਹਾਂਜੀ ਉਹ ਥੋੜੀ ਆ ਜੀ ਉਹਨਾਂ ਕੋਲ ਆਏ ਤਾਂ ਉਹ ਆਦੇ ਵੀ ਚਲੋ ਕੇ ਮੈਂ ਆਖਿਆ ਚਲੀ ਗਏ ਉਹਦੇ ਤੜਕੇ ਚੱਲਾਂਗੇ ਪੀ ਲਓ ਪੀਓ ਖਾਓ ਤੇ ਆਪਦਾ ਤੜਕੇ ਚੱਲਾਂਗੇ ਆਪਾਂ ਇੱਕ ਉਹਨਾਂ ਕੋਲ ਵਰਛਾ ਸੀ ਇੱਕ ਪਿਸਤੌਲ ਸੀ ਅਤੇ ਆਪਦਾ ਅਸੀਂ ਤੜਕੇ ਦਿਨ ਚੜਿਆ ਚਾਹ ਪੀ ਕੇ ਅਤੇ ਸਾਨੂੰ ਡੰਡੀ ਹੋ ਗਏ ਆਪਦਾ ਪਿੰਡ ਆ ਗਏ ਬਾਬਾ ਜੀ ਜਿਹੜੇ ਤੁਹਾਡਾ ਘਰ ਦਾ ਗੁਜ਼ਾਰਾ ਸੀਗਾ ਹਾਂ ਉਹ ਖੇਤੀਬਾੜੀ ਨਾਲ ਚੱਲਦਾ ਸੀਗਾ ਹਾਂ ਖੇਤੀਬਾੜੀ ਨਾਲ ਹੀ ਅਤੇ ਕੀ ਉਦੋਂ ਫਸਲ ਕਿਹੜੀ ਉਸ ਜ਼ਮਾਨੇ ਦੇ ਵਿੱਚ ਕਿਹੜੀ ਫਸਲ ਬੀਜਿਆ ਕਰਦੇ ਸੀ ਤੁਸੀਂ ਉਹਦੀ ਜੀ ਆ ਕਪਾਹ ਹੁੰਦੀ ਸੀ ਆ ਨਰਮੇ ਤਾਂ ਮਗਰੋਂ ਹੋਏ ਆ ਅੱਛਾ ਪਹਿਲਾਂ ਕਪਾਹ ਚੱਲਦੀ ਸੀ ਕਪਾਹ ਚੱਲਦੀ ਸੀ ਪਹਿਲਾਂ ਅੱਛਾ ਜੀ ਅੱਛਾ ਬਸ ਉਹ ਕਪਾਹ ਬੀਜਣੀ ਸਮਝ ਲਾ ਮੱਕੀ ਬੀਜਣੀ ਬਾਜਰਾ ਬੀਜਣਾ ਤੁਸੀਂ ਜਿਹੜਾ ਹਲ ਵਾਹੁੰਦੇ ਸੀ ਉਹ ਕਾਹਦੇ ਨਾਲ ਵਾਹੁੰਦੇ ਸੀ ਫਿਰ ਉਹ ਬਲਦਾਂ ਨਾਲ ਹਾਂ ਬਲਦਾਂ ਨਾਲ ਹੀ ਹਲ ਵਾਹੇ ਹੋਏ ਆ ਸਾਡਾ ਬਲਦਾਂ ਨਾਲ ਹਲ ਤੇ ਠੀਕ ਹੈ ਰੋਟੀ ਫਿਰ ਤੁਹਾਡੀ ਖੇਤ ਪਹੁੰਚ ਜਾਂਦੀ ਸੀ ਹਾਂ ਪਹੁੰਚ ਜਾਂਦੀ ਬੁੜੀਆਂ ਲੈ ਕੇ ਠੀਕ ਹੈ ਪੱਤਾ ਲੈ ਕੇ ਤੁਹਾਡੇ ਕੋਲੇ ਪਹੁੰਚ ਜਾਂਦੇ ਹਾਂ ਚਾਹ ਵੀ ਘਰੋਂ ਹੋ ਕੇ ਜਾਂਦੀ ਦੁਪਹਿਰੇ ਠੀਕ ਹੈ ਜੀ ਠੀਕ ਹੈ ਅਤੇ ਬਾਪੂ ਜੀ ਅਸੀਂ ਸੁਣਿਆ ਹੋਇਆ ਕਿ ਨਿਰਣੇ ਕਾਲ ਜੇ ਲੱਸੀ ਪੀ ਕੇ ਅਤੇ ਜਾ ਵੜਦੇ ਸੀ ਕੀ ਇਹ ਸੱਚ ਆ ਤੁਸੀਂ ਵੀ ਇਸ ਤਰ੍ਹਾਂ ਕਰਦੇ ਰਹੇ ਹੋ ਆ ਜੀ ਲੱਸੀ ਪਾਣੀ ਤਾਂ ਪੀ ਕੇ ਹੀ ਜਾਣਾ ਸਮਝ ਲਾ ਉਸ ਤੋਂ ਬਾਅਦ ਚਾਹਾਂ ਹੀ ਚੱਲ ਗਈਆਂ ਚਾਹਾਂ ਫਿਰ ਚੱਲ ਗਈਆਂ ਚਾਹਾਂ ਪੀਣ ਲੱਗ ਗਏ ਅਤੇ ਬਾਪੂ ਜੀ ਤੁਹਾਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਚਾਹਾਂ ਜ਼ਿਆਦਾ ਪੀ ਲਈਆਂ ਜਾਂ ਇਹ ਚੀਜ਼ਾਂ ਜ਼ਿਆਦਾ ਹੋ ਗਈਆਂ ਅੱਜ ਕੱਲ੍ਹ ਦਾ ਜਵਾਕ ਜਿਹੜੇ ਆ ਠੰਡੇ ਪੀ ਲਏ ਅਤੇ ਇਸ ਤਰ੍ਹਾਂ ਦੀਆਂ ਅਤੇ ਤਾਂ ਸਿਹਤਾਂ ਵਿਗੜੀ ਜਾਂਦੀਆਂ ਨੇ ਤੁਹਾਡੀ ਸਿਹਤ ਤਾਂ ਵਧੀਆ ਪਈ ਆ
ਮੇਰੀ ਤਾਂ ਵਧੀਆ ਜੀ। ਮੈਂ ਤਾਂ ਅਜੇ ਕਲਸੀਆ ਪੜਾ ਦੇ, ਮੈਨੂੰ ਮੈਂ ਗੋਡੀ ਪਾਉਣ ਚੱਲ ਵੜਦਾ, ਨਰਮੇ ਚੋਂ ਪੱਠੇ ਮਾਰਨ ਜਾ ਵੜਦਾ, ਪਰ ਮੈਨੂੰ ਲਿਜਾਂਦੇ ਨੀ ਗੇ। ਤੂੰ ਡਿੱਗ ਪਏਗਾ ਅਗਰ ਰਾਹ ਚੋਂ ਖੁੱਲੀਆਂ, ਡਰ ਜਾਂਦੇ ਆ। ਹਾਂ ਵੀ ਲੋਕ ਕੀ ਕਹਿਣਗੇ ਵੀ ਬਾਪੂ ਨੂੰ 100 ਸਾਲ ਤੋਂ ਉੱਤੇ ਹੋ ਗਿਆ, ਹੁਣ ਵੀ ਕੰਮ ਕਰਾਈ ਜਾਂਦੇ ਆ। ਹਾਂਜੀ ਹਾਂ, ਪਰ ਤੁਸੀਂ ਕਰ ਸਕਦੇ ਹੋ। ਹਾਂ ਕਰ ਸਕਦਾ ਮੈਂ। ਬਾਪੂ ਜੀ ਦੇ ਗੜਕ ਤੋਂ ਪਤਾ ਲੱਗਦਾ ਕਿ ਬਾਪੂ ਜੀ ਦਾ ਦਿਲ ਵੀ ਕਰਦਾ ਤੇ ਕਰ ਵੀ ਸਕਦੇ ਆ। ਤੁਸੀਂ ਦਰਸ਼ਕੋ, ਇਹ ਆਪਾਂ ਗੱਲਾਂ ਕਾਫੀ ਦੇਰ ਤੋਂ ਕਰ ਰਹੇ ਹਾਂ, ਤੁਹਾਡੇ ਦਿਮਾਗ 'ਚ ਵੀ ਸਵਾਲ ਆਉਂਦਾ ਹੋਊਗਾ ਕਿ ਜੀਵਨ ਸਾਥਣ ਦੀ ਤਾਂ ਕੋਈ ਗੱਲ ਹੀ ਨਹੀਂ ਛੇੜੀ। ਨਹੀਂ ਬਾਬਾ ਜੀ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਬੇਬੇ ਜੀ, ਉਹਨਾਂ ਦਾ ਨਾਂ ਕੀ ਸੀ ਬੇਬੇ ਜੀ ਦਾ? ਮੇਰੀ ਮਾਂ ਦਾ ਨਹੀਂ ਜੀ, ਤੁਹਾਡੇ ਘਰੋਂ ਜਿਹੜੀ ਜੀਵਨ ਸਾਥਣ ਤੁਹਾਡੀ, ਤੁਹਾਡੇ ਨਾਲ ਵਿਆਹੀ ਸੀ, ਉਹਦਾ ਜਸਮੇਲ ਕੌਰ ਸੀ। ਜਸਮੇਲ ਕੌਰ, ਜਸਮੇਲ ਕੌਰ ਜੀ ਕਿਹੜੇ ਪਿੰਡ ਦੇ ਸੀਗੇ ਜੀ? ਆ ਕੰਗਣ ਖੇੜਾ। ਅੱਛਾ, ਨੇੜੇ ਕੰਗਣ ਖੇੜਾ ਪਿੰਡ ਜੀ। ਤੇ ਬਾਪੂ ਜੀ ਸਹੁਰੇ ਜਾਂਦੇ ਹੁੰਦੇ ਸੀ ਤੁਸੀਂ? ਉੱਠਦੇ ਜਾਂਦਰਾ ਪਾ ਕੇ। ਵੈਰੀ ਗੁੱਡ ਜੀ, ਵਾਹ, ਆਹੀ ਗੱਲਾਂ ਅਸੀਂ ਸੁਣਨੀਆਂ ਚਾਹੁੰਦੇ ਸਾਡੇ ਦਰਸ਼ਕ ਵੀ ਉੱਠਦੇ ਉੱਤੇ ਝਾਂਜਰਾਂ ਪਾ ਕੇ ਤੇ ਉਹਨਾਂ ਨੂੰ ਲੈਣ ਜਾਇਆ ਕਰਦੇ ਸੀ ਜੀ? ਲੈਣ ਜਾਇਆ ਕਰਦੇ, ਲਿਆਉਂਦੇ ਆਉਂਦੇ ਜਾਂਦੇ। ਤੇ ਬਾਪੂ ਜੀ ਉਦੋਂ ਸੁਣਿਆ ਕਿ ਜਿਹੜੀਆਂ ਸਾਲੀਆਂ ਹੁੰਦੀਆਂ ਸੀ ਬੜੀਆਂ ਟਿੱਚਰਾਂ ਕਰਿਆ ਕਰਦੀਆਂ ਸੀ, ਹਨਾ ਜੀਜੇ ਨੂੰ? ਤੇ ਤੁਸੀਂ ਕਰੀ ਜਾਣਾ, ਮੇਰੇ ਨਾਲ ਤਾਂ ਕੋਈ ਕਰੀ ਜਾਣਾ, ਮੈਂ ਆਪਾਂ ਤਾਂ ਸੱਤ ਕਰਕੇ ਜਾਣਾ। ਸੱਤ ਕਰਕੇ ਜਾਂਦੇ ਸੀ, ਠੀਕ ਹੈ ਜੀ। ਚਾਹ ਤਾਂ ਬੜਾ ਚੜ੍ਹਦਾ ਨਾ ਬਾਪੂ ਜੀ ਜਿੱਦਣ ਸਹੁਰੇ ਜਾਣਾ ਹੁੰਦਾ, ਹਨਾ? ਅੱਛਾ, ਚਾਹ ਤਾਂ ਜੀ ਹੁੰਦਾ ਹੀ ਹੈ, ਕਿਉਂ ਨਹੀਂ? ਠੀਕ ਹੈ ਜੀ, ਠੀਕ। ਬਾਪੂ ਜੀ ਉਹਨਾਂ ਨੂੰ ਗੁਜਰਿਆਂ ਨੂੰ ਕਿੰਨੇ ਕੁ ਸਾਲ ਹੋ ਗਏ ਤੁਹਾਡੇ ਜੀਵਨ ਸਾਥਣ ਜੋ ਇਹਨਾਂ ਦੇ ਪੜਦਾਦੀ ਜੀ, ਇਹ ਬੇਬੇ ਜੀ ਜਿਹੜੇ ਗੁਜਰੇ ਨੂੰ ਹੋ ਗਏ ਹੋਣੇ 30 ਸਾਲ ਦੇ ਨੇੜੇ। 30 ਸਾਲ ਹੋ ਗਏ, ਹਾਂਜੀ, ਠੀਕ ਹੈ ਜੀ। ਪੂਰਾ ਸਾਥ ਦਿੱਤਾ ਉਹਨਾਂ ਨੇ ਤੁਹਾਡੇ ਪਰਿਵਾਰ ਦੇ ਵਿੱਚ? ਸਾਥ ਦਾ ਕੀ ਜੀ, ਬੇਅੰਤ ਬੇਅੰਤ। ਅਸੀਂ ਕਦੇ ਨਾਂ ਨਹੀਂ ਲਿਆ ਸੀ, ਅਸੀਂ ਵਜ਼ੀਰ ਸਾਹਿਬ ਆਦੇ। ਅੱਛਾ ਜੀ, ਆਓ ਵਜ਼ੀਰ ਸਾਹਿਬ, ਜਾਂ ਕੋਈ ਕੰਮ ਹੈ। ਠੀਕ ਹੈ ਜੀ, ਠੀਕ। ਬਾਪੂ ਜੀ ਤੁਹਾਡੇ ਕਿੰਨੇ ਭੈਣ ਭਰਾ? ਸਾਡੇ ਜੀ 8 ਭਰਾ ਹੈ। ਬਾਕੀ ਭਰਾ ਹੁਣ ਉੱਥੇ ਰਹਿੰਦੇ ਆ ਕਿ ਗੁਜ਼ਰ ਚੁੱਕੇ ਆ? ਗੁਜ਼ਰ ਚੁੱਕੇ ਜੀ, 2 ਰਹਿੰਦੇ ਆ ਅਸੀਂ, ਇੱਕ ਮੈਂ ਤੇ ਇੱਕ ਮੇਰਾ ਭਰਾ ਹੋਰ ਆ ਮੈਂਬਰ। ਅੱਛਾ, ਉਹ ਤੁਹਾਡੇ ਨਾਲ ਵੱਡੇ ਆ ਕਿ ਛੋਟੇ ਆ? ਉਹ ਛੋਟਾ ਹੈ। ਠੀਕ ਹੈ ਜੀ, ਸਾਡਾ ਤਾਂ ਜੀ ਕਰਦਾ ਕਿ ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲ ਗਏ। ਹੁਣ ਤੁਹਾਡੇ ਜਿੰਨੀ ਉਮਰ ਉਹਨਾਂ ਦੀ ਹੋਣੀ ਆ, 1-2 ਸਾਲ ਹੀ ਛੋਟੇ ਹੋਣੇ ਆ। ਹਾਂਜੀ, ਤੇ ਭੈਣਾਂ ਕਿੰਨੀਆਂ ਸੀਗੀਆਂ ਜੀ? ਭੈਣਾਂ ਸਾਡੀਆਂ ਜੀ ਮਿੱਡੋ ਅਤੇ ਗੋਲੋ ਅਤੇ ਪਾਛੋ। ਅਤੇ ਭੈਣਾਂ ਹੈਗੀਆਂ ਕਿ ਕੋਈ? ਹਾਂ, ਭੈਣਾਂ ਜਿਉਂਦੀਆਂ ਜੀ। ਜਿਉਂਦੀਆਂ ਜੀ? ਹਾਂ, ਇੱਕ ਗੋਲੋ ਮਰ ਗਈ, 2 ਜਿਉਂਦੀਆਂ। 2 ਜਿਉਂਦੀਆਂ, ਕਿਹੜੇ ਕਿਹੜੇ ਪਿੰਡ ਆ ਜੀ ਉਹ? ਉਹ ਸੋਥੇ ਹੈ। ਸੋਥਾ, ਠੀਕ ਹੈ, ਸੋਥੇ। ਅਤੇ ਦੂਜੀ ਭੈਣ? ਦੂਜੀ ਭੈਣ ਆਪਣਾ ਜੀਵਾਨਗਰ ਹੈ। ਅੱਛਾ, ਜੀਵਾਨਗਰ। ਅਤੇ ਸਾਨੂੰ ਲੈ ਕੇ ਚੱਲੋਗੇ? ਅਸੀਂ ਆਪਾਂ ਉਹਨਾਂ ਦੀ ਵੀ ਇੰਟਰਵਿਊ ਕਰਾਏਗੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰੀਏ, ਦਰਸ਼ਕਾਂ ਨੂੰ ਮਿਲਾਈਏ। ਲੈ ਚੱਲਾਂਗੇ, ਗੱਲ ਜਾਣ ਨੂੰ ਕੋਈ। ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ ਤੁਹਾਡੇ ਜਿਹੜੇ ਦਾਦਾ ਜੀ ਸੀਗੇ, ਹਾਂ, ਉਹਨਾਂ ਬਾਰੇ ਕੋਈ ਗੱਲ ਦੱਸਿਓ। ਖੁੰਡੇ ਵਾਲੇ, ਖੁੰਡੇ ਵਾਲੇ ਵੱਜਦੇ ਸੀ ਉਹ? ਲੁੰਡੇ ਵਾਲੇ। ਲੁੰਡੇ ਵਾਲੇ, ਅੱਛਾ। ਦਾਦਾ ਜੀ ਤੁਹਾਡੇ? ਹਾਂ, ਦਾਦਾ, ਦਾਦਾ ਜੀ, ਹਾਂਜੀ, ਲੁੰਡੇ ਵਾਲੇ ਵਿਆਹੇ ਸੀ, ਮੇਰੇ ਬਾਪੂ ਦੇ ਨਾਨਕੇ ਸੀ ਲੁੰਡੇ ਵਾਲੇ। ਅੱਛਾ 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 ਅੱਛਾ, ਤੁਹਾਡੇ ਮਤਲਬ ਬਾਪੂ ਦੇ ਨਾਨਕੇ ਸੀ ਲੁੰਡੇ ਵਾਲੇ, ਤੁਹਾਡੇ ਦਾਦਾ ਜੀ ਉੱਥੇ ਵਿਆਹੇ ਸੀ? ਹਾਂ। ਬੜਾ ਅਸਰ ਸੁੱਖ ਸੀ ਉਹਨਾਂ ਦਾ? ਕੀ ਅੰਤ ਹੈ ਜੀ। ਅੱਛਾ ਜੀ, ਹੁਣ ਉਹ ਘੋੜੀਆਂ ਵਾਲੇ ਵੱਜਦੇ ਆ। ਅੱਛਾ, ਘੋੜੀਆਂ ਰੱਖਦੇ ਆ। ਵਛੇਰਾ ਇੱਕ ਖੂਹੀ 'ਚ ਡਿੱਗ ਕੇ ਮਰ ਗਿਆ ਸੀ। ਅੱਛਾ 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 ਅੱਛਾ, ਬਹੁਤ ਠੀਕ ਨੇ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਤੁਹਾਨੂੰ ਬਾਪੂ ਜੀ ਦੇ ਜੋ ਨੌਂ ਨੇ ਉਹਨਾਂ ਨਾਲ ਮਿਲਾ ਰਹੇ ਹਾਂ। ਕਿੰਨੇ ਸਾਲ ਹੋ ਗਏ ਜੀ ਤੁਹਾਡੇ ਵਿਆਹ ਹੋਇਆ ਨੂੰ? ਮੇਰੇ 50 ਸਾਲ ਹੋ ਗਏ ਜੀ। 50 ਸਾਲ, ਹਾਂਜੀ। ਅਤੇ ਕੀ ਨਾਮ ਕੀ ਹੈ ਤੁਹਾਡਾ ਜੀ? ਗੁਰਮੇਲ ਕੌਰ ਜੀ। ਹਾਂਜੀ, ਗੁਰਮੇਲ ਕੌਰ ਜੀ, ਜਦੋਂ ਦੇ ਤੁਸੀਂ ਵਿਆਹੇ ਆਏ ਹੋ ਬਾਪੂ ਜੀ ਦਾ, ਉਦੋਂ ਤੋਂ ਤੁਸੀਂ ਪਹਿਲਾਂ ਘੁੰਡ ਕੱਢਿਆ ਕਰਦੇ ਸੀਗੇ? ਹਾਂਜੀ, ਪਹਿਲਾਂ ਕੱਢਦੇ ਸੀ। ਠੀਕ ਹੈ ਜੀ, ਕਿੰਨੇ ਕੁ ਸਾਲ ਘੁੰਡ ਕੱਢਣਾ ਪਿਆ? ਜੇ ਕੱਢਿਆ ਜਿੰਨਾ ਚਿਰ ਕੋਈ 4-5 ਸਾਲ, ਮੁੜ ਕੇ ਛੱਡਤਾ, ਮੁੜ ਕੇ ਮੁੰਡੇ ਕੁੜੀਆਂ ਲੜਨ ਲੱਗ ਗਏ ਵੀ ਨਾ ਤੁਸੀਂ ਘੁੰਡ ਕੱਢਿਆ ਕਰੋ, ਹੁਣ ਕੌਣ ਕੱਢਦਾ? ਹਰ ਆਵਾਜ਼ ਚਲਿਆ ਗਿਆ। ਹਾਂਜੀ, ਠੀਕ ਹੈ। ਅਤੇ ਬਾਪੂ ਜੀ ਜੇ ਕਦੀ ਚਾਹ ਪਾਣੀ ਤੋਂ ਲੇਟ ਹੋ ਜਾਂਦੇ ਜਦੋਂ ਤੁਸੀਂ ਵਿਆਹੇ ਆਏ ਹੋਏ ਸੀ, ਅਤੇ ਉਦੋਂ ਚਾਹ ਪਾਣੀ ਤੋਂ ਲੇਟ ਹੋ ਜਾਂਦੇ, ਰੋਟੀ ਟੁੱਕ ਤੋਂ ਲੜ ਵੀ ਪੈਂਦੇ ਸੀਗੇ? ਹਾਂਜੀ, ਲੜ ਪੈਂਦੇ ਸੀ, ਆ ਘਬਰਾ ਜਾਂਦੇ ਪੂਰਾ ਹੀ ਵੀ ਰੋਟੀ ਟੁੱਕ ਨਹੀਂ ਬਣਾ ਕੇ ਕਰਦੇ ਰਹੇ। ਅੱਗੇ ਤਾਂ ਜੀ ਟਾਈਮ ਹੀ ਇਹੋ ਜਿਹੇ ਸੀ। ਹਾਂ, ਪਹਿਲਾਂ ਸਮੇਂ ਇਹੋ ਜਿਹੇ ਸੀ, ਸਮੇਂ ਇਹੋ ਜਿਹੇ ਸੀ, ਅਤੇ ਸਹਿ ਲੈਂਦੇ ਸੀ ਸਾਡੀ? ਹਾਂਜੀ, ਜੇ ਸਹਿ ਆ ਤਾਂ ਹੀ ਹਜੇ ਤੱਕ ਨਾਲ ਆ ਜੀ। ਹਾਂਜੀ ਹਾਂ, ਹਜੇ ਤੱਕ ਨਾਲ ਆ, ਸਗੋਂ ਮੇਰੇ ਦਿਓਰ ਵੱਖਰੇ ਹੋ ਗਏ ਸੀ। ਠੀਕ ਹੈ, ਆਪਾਂ ਨਾਲ ਹੀ ਰਹੇ, ਤੁਸੀਂ ਨਾਲ ਹੀ ਰਹੇ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹੁਣ ਦੇ ਜ਼ਮਾਨੇ ਦਾ ਤੇ ਉਦੋਂ ਜ਼ਮਾਨੇ ਦਾ ਕੰਮਾਂ ਦਾ ਬਹੁਤ ਫਰਕ ਆ ਜੀ, ਤੁਸੀਂ ਪੁਰਾਣੇ ਕੰਮ ਕੀਤੇ ਹੋਣਗੇ ਸਾਰੇ ਕਰੀਏ ਜੀ, ਨਾਲ ਖੇਤੀ ਦਾ ਵੀ ਕਰਾਇਆ, ਸਾਰੇ ਕਰੀਏ ਨਾਲ ਕੰਮ, ਪਾਣੀ ਢੋਂਦੇ ਜੀ, 50 ਤੌੜੇ ਇੱਕ ਟਾਈਮ ਦਾ ਪਾਣੀ ਲਿਆਉਂਦੇ ਸੀ ਜੀ ਆਪਦੇ ਸਿਰ ਦੇ ਉੱਤੇ, 50 ਤੌੜੇ, ਹਾਂਜੀ ਮਾਇਨੇ ਰੱਖਦੇ ਆ ਜੀ 50 ਤੌੜੇ, ਹਾਂ ਲਿਆਉਣੇ ਜੀ, ਪਸ਼ੂਆਂ ਨੂੰ ਵੀ ਪਿਆਉਣਾ, ਘਰੇ ਲੀੜੇ ਵੀ ਧੋਣੇ, ਸਾਰਾ ਪਾਣੀ ਆਪ ਹੀ ਸਿਰ ਤੇ ਆ ਭਰਿਆ, ਮੇਰੇ ਟਾਈਮ ਤੇ ਤਾਂ ਟੂਟੀਆਂ ਹੈ ਹੀ ਨਹੀਂ ਸਹੀਆਂ ਜੀ। ਅੱਛਾ ਜੀ, ਅੱਛਾ ਹਾਂਜੀ, ਅੱਛਾ ਅੱਛਾ। ਹੋਰ ਜਿਹੜਾ ਹੈ ਜਿਵੇਂ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਜਿਹੜੀਆਂ ਮਧਾਣੀ ਲਾ ਦਿੰਦੀਆਂ ਮਸ਼ੀਨ 'ਤੇ ਜਿਹੜੀਆਂ ਬਿਜਲੀ 'ਤੇ ਚੱਲ ਪੈਂਦੀ ਆ, ਅਤੇ ਤੁਸੀਂ ਹੱਥੀਂ ਦੁੱਧ ਰਿੜਕਿਆ ਹੋਇਆ? ਹੱਥੀਂ ਰਿੜਕਦੇ ਸੀ ਜੀ, ਉਦੋਂ ਤਾਂ ਮਸ਼ੀਨਾਂ ਇਹੋ ਜਿਹੀਆਂ ਚੱਲੀਆਂ ਸੀ, ਹੱਥੀਂ ਰਿੜਕਦੇ ਸੀ ਜੀ। ਠੀਕ ਹੈ, ਸਾਰਾ ਕੰਮ ਤੁਸੀਂ ਹੱਥੀਂ ਕਰਦੇ? ਹੱਥੀਂ ਕਰਨਾ ਜੀ। ਪਾਣੀ ਵਿੱਚ ਆ ਜੇ ਥਿੱਖ ਚ ਘਰੇ ਆਉਣਾ ਟੂ ਡਿੱਗੀਆਂ ਤੋਂ ਪਾਣੀ। ਅੱਛਾ ਜੀ, 50 ਤੌੜੇ ਚੱਕਣੇ, ਮੇਰੀ ਸੱਸ ਨੇ ਵਿਚਾਰੀ ਨੇ ਚੁਕਾਉਣੇ ਚੁਕਾਉਣੇ। ਠੀਕ ਹੈ ਜੀ, ਠੀਕ ਹੈ ਜੀ। ਪਰਿਵਾਰ ਨੂੰ ਤਾਂ ਹੀ ਪਾਲ ਪੋਸ ਕੇ ਤੁਸੀਂ ਇੰਨਾ ਵਧੀਆ ਇੱਥੋਂ ਤੱਕ ਲੈ ਕੇ ਆਏ ਹੋ ਜੀ। ਠੀਕ ਹੈ ਜੀ, ਹਾਂਜੀ। ਅਸੀਂ ਹੁਣ ਤੁਹਾਨੂੰ ਬਾਬਾ ਜੀ ਦੀ ਨੂੰਹ ਨਾਲ ਮਿਲਾਇਆ, ਅਤੇ ਉਸ ਤੋਂ ਬਾਅਦ ਹੁਣ ਵਾਰੀ ਫਿਰ ਪੋਤ ਨੂੰਹਾਂ ਦੀ ਵੀ ਆਉਂਦੀ ਆ। ਹਾਂਜੀ, ਤੁਸੀਂ ਕਿੰਨੇ ਸਾਲ ਹੋ ਗਏ ਜੀ ਤੁਹਾਡੇ ਵਿਆਹ ਹੋਏ ਨੂੰ, ਅਤੇ ਆਪਣਾ ਨਾਮ ਦੱਸੋ? 16 ਸਾਲ ਹੋ ਗਏ ਜੀ। ਅਤੇ ਕੀ ਨਾਮ ਕੀ ਜੀ ਤੁਹਾਡਾ? ਪਰਵਿੰਦਰ ਕੌਰ ਜੀ। ਹਾਂਜੀ, ਪਰਵਿੰਦਰ ਕੌਰ ਜੀ, ਅਤੇ ਇਹ ਤੁਹਾਡੇ ਦੂਜੇ ਦਰਾਣੀ ਹੈ ਜੀ? ਹਾਂਜੀ, ਦਰਾਣੀ ਵੀ ਹੈ ਅਤੇ ਭੈਣ ਵੀ ਹੈ ਜੀ। ਅੱਛਾ, ਤੁਸੀਂ ਸਕੀਆਂ ਭੈਣਾਂ ਜੀ? ਹਾਂਜੀ ਹਾਂਜੀ। ਸਾਡੇ ਦਰਸ਼ਕਾਂ ਨੂੰ ਦੱਸ ਦਈਏ ਕਿ ਬਾਬਾ ਜੀ ਦੇ ਜੋ ਪੜਪੋਤੇ ਨੇ ਗਾਹਾਂ, ਉਹ ਸਕੀਆਂ ਭੈਣਾਂ ਨੂੰ ਵਿਆਹੇ ਹੋਏ ਨੇ। ਕਿਹੜੀ ਥਾਂ ਪੇਕੇ ਆ ਜੀ ਤੁਹਾਡੇ? ਮਲੋਟ ਆ ਜੀ। ਠੀਕ ਹੈ ਜੀ, ਤੁਹਾਡਾ ਕੀ ਨਾਮ ਆ ਜੀ? ਚਰਨਜੀਤ ਕੌਰ ਜੀ। ਠੀਕ ਹੈ ਚਰਨਜੀਤ ਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਇਸ ਘਰ ਵਿੱਚ ਆਇਆ ਨੂੰ? 16 ਸਾਲ ਹੋ ਗਏ ਜੀ। 16 ਸਾਲ ਹੋ ਗਏ ਜੀ। ਅੱਛਾ, ਇਕੱਠਾ ਵਿਆਹ ਸੀ ਤੁਹਾਡਾ ਜੀ? ਹਾਂਜੀ। ਠੀਕ ਹੈ ਜੀ, ਅਤੇ ਜਦੋਂ ਦੇ ਆਏ ਹੋ ਬਾਪੂ ਜੀ ਉਦੋਂ ਤਾਂ 16 ਸਾਲ ਪਹਿਲਾਂ, ਕੋਈ ਹੁਣ ਅਤੇ ਉਦੋਂ ਦੇ ਵਿੱਚ ਕੋਈ ਫਰਕ ਲੱਗਦਾ? ਫਰਕ ਹੈ ਜੀ, ਬਹੁਤ ਫਰਕ ਆ ਜੀ। ਪਹਿਲਾਂ ਸਾਡੇ ਬਾਪੂ ਜੀ ਕੰਮ ਕਰਦੇ ਸੀ, ਸਾਰਾ ਖੇਤ ਦਾ ਹਲ ਵੀ ਵਾਹੁੰਦੇ ਸੀ। ਹਾਂਜੀ, ਸਾਡੇ ਨਾਲ ਸਾਰਾ ਕੰਮ ਖੇਤਾਂ 'ਚ ਦਾ ਕਰਾਉਂਦੇ ਸੀ ਇਹਨਾਂ ਦੇ ਨਾਲ। ਠੀਕ ਹੈ ਜੀ, ਵੀ ਹੁਣ 3-4 ਸਾਲ ਹੋ ਗਏ, ਹੁਣ ਹੀ ਇਹਨਾਂ ਨੇ ਕੰਮ ਛੱਡਿਆ ਬਸ। ਅੱਛਾ ਜੀ, ਅੱਛਾ। ਹਾਂਜੀ, ਸਾਰਾ ਕੰਮ ਜਦੋਂ ਤੁਸੀਂ ਵਿਆਹੇ ਆਏ ਹੋ ਉਦੋਂ ਉਹ ਆਪ ਕਰ ਲੈਂਦੇ ਸੀ? ਕਰਦੇ ਸੀ ਜੀ, ਹਲ ਵੀ ਵਾਹੁੰਦੇ ਸੀ ਬਲਦਾਂ ਨਾਲ। ਅੱਛਾ ਜੀ, ਹਾਂਜੀ, ਠੀਕ ਹੈ ਜੀ। ਅਤੇ ਤੁਸੀਂ ਜਦੋਂ ਹੁਣ ਉਹਨਾਂ ਨੂੰ ਕੋਈ ਰੋਟੀ ਪਾਣੀ ਦਿੰਦੇ ਹੋ, ਕੋਈ ਆਪੇ ਖਾ ਲੈਂਦੇ ਨੇ ਜਾਂ ਕੋਈ ਦਿੱਕਤ ਆਉਂਦੀ ਹੈ ਜੀ? ਨਹੀਂ ਜੀ, ਆਪੇ ਖਾ ਲੈਂਦੇ। ਵਧੀਆ, ਆਪੇ ਖਾ ਲੈਂਦੇ? ਹਾਂਜੀ। ਅਤੇ ਕੋਈ ਨਖਰਾ ਨਹੀਂ ਕਰਦੇ ਆਹ ਦਾਲ ਸਬਜ਼ੀ ਨਹੀਂ ਖਾਣੀ ਜਾਂ? ਨਹੀਂ ਜੀ, ਜਿਹੋ ਜਿਹੀ ਫੜਾਤੀ ਉਹੋ ਜਿਹੀ ਖਾ ਲੈਂਦੇ। ਖਾ ਲੈਂਦੇ? ਹਾਂਜੀ ਹਾਂਜੀ। ਅਤੇ ਕਿਸੇ ਚੀਜ਼ ਦਾ ਖਾਸ ਸ਼ੌਂਕ ਹੋਵੇ ਉਹਨਾਂ ਨੂੰ? ਸ਼ੌਂਕ ਤਾਂ ਜੀ ਵੈਸੇ ਦੁੱਧ ਪੀਣ ਦਾ ਅਤੇ ਸੋਹਲੇ ਗਾਉਣ ਦਾ, ਸੋਹਲੇ ਬਹੁਤ ਸੋਹਣੇ ਗਾ ਲੈਂਦੇ ਨੇ। ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਤੁਸੀਂ ਦੱਸਿਆ ਹੁਣ ਇਹ ਸੋਹਲੇ ਗਾ ਲੈਂਦੇ ਨੇ। ਅਸੀਂ ਫਿਰ ਸਾਰੇ ਦਰਸ਼ਕਾਂ ਨੂੰ ਸੋਹਲੇ ਉਹਨਾਂ ਦੇ ਸੁਣਾਵਾਂਗੇ। ਅਤੇ ਦੁੱਧ ਪੀਣ ਦਾ, ਦੁੱਧ ਇਹ ਚੀਜ਼ਾਂ ਦੇ ਪਹਿਲਾਂ ਸ਼ੌਂਕ ਵਾਕਈ ਸੀਗੇ, ਅਤੇ ਬਾਪੂ ਜੀ ਨੂੰ ਦੁੱਧ ਪੀਣ ਦਾ ਸ਼ੌਂਕ ਹੈ? ਬਾਪੂ ਜੀ ਜੇ ਕਰੀ ਵੀਰੀ ਪਸ਼ੂ ਸੂਣ ਵਾਲੇ ਹੁੰਦੇ ਤਾਂ ਡੋਲਣੀ ਲੈ ਕੇ ਦੁਕਾਨ 'ਤੇ ਜਾਂਦੇ, ਤਾਂ ਡੋਲਣੀ ਨੂੰ ਮੂੰਹ ਲਾ ਕੇ ਉੱਥੇ ਡੋਲਣੀ ਵਿਹਲੀ ਕਰਕੇ ਆ ਜਾਂਦੇ ਸੀ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਹੁਣ ਅਸੀਂ ਤੁਹਾਨੂੰ ਬਾਪੂ ਜੀ ਦੇ ਜੋ ਪੜਪੋਤਿਆਂ ਨਾਲ ਮਿਲਾ ਰਹੇ ਹਾਂ, ਪੜਪੋਤੀ ਨਾਲ ਮਿਲਾ ਰਹੇ ਹਾਂ, ਅਤੇ ਉਹਨਾਂ ਦੇ ਪੋਤੇ ਗੁਰਵਿੰਦਰ ਸਿੰਘ ਜੀ। ਗੁਰਵਿੰਦਰ ਸਿੰਘ ਜੀ, ਤੁਸੀਂ ਬਾਪੂ ਜੀ ਬਾਰੇ ਕੋਈ ਸਾਨੂੰ ਗੱਲਬਾਤ ਦੱਸੋ ਜੀ। ਹਾਂਜੀ, ਬਾਪੂ ਜੀ ਮੇਰੇ ਬਹੁਤ ਵਧੀਆ ਜੀ। ਠੀਕ ਹੈ ਜੀ। ਹਾਂਜੀ, ਉਹਨਾਂ ਦੀ ਉਮਰ ਹੋ ਗਈ ਜੀ 103 ਸਾਲ ਜੀ। ਹਾਂਜੀ ਹਾਂਜੀ, ਕੋਈ ਹੋਰ ਕੋਈ ਗੱਲਬਾਤ ਉਹਨਾਂ ਬਾਰੇ? ਹਾਂਜੀ, ਉਹਨਾਂ ਬਾਰੇ ਬਸ ਉਹਨਾਂ ਨੂੰ ਸ਼ੌਂਕ ਰਹਿੰਦਾ ਜੀ ਮੈਨੂੰ ਬਾਹਰ ਅੰਦਰ ਲੈ ਕੇ ਜਾਣ, ਖੇਤ ਮਤਲਬ ਘੁਮਾਉਣ ਲੈ ਕੇ ਜਾਣ। ਉਹ ਆਪ ਹੀ ਤੁਰੇ ਜਾਂਦੇ ਆ, ਮਤਲਬ 2-2 ਕਿਲੋਮੀਟਰ ਤਾਂ ਹੀ ਤੁਰ ਕੇ ਪੈਦਲ ਜਾ ਵੜਦੇ ਆ। ਪੈਦਲ ਹੁਣ ਵੀ ਤੁਰ ਕੇ 2 ਕਿਲੋਮੀਟਰ ਜਾ ਵੜਦੇ? ਹਾਂਜੀ, 2 ਕਿਲੋਮੀਟਰ ਹਾਂਜੀ ਸੈਰ ਕਰਨ ਜਾਂਦੇ ਆ ਜੀ। ਵੈਰੀ ਗੁੱਡ ਜੀ, ਇਹੀ ਕਾਰਨ ਆ ਉਹਨਾਂ ਦੀ ਸਿਹਤ ਦਾ, ਰਾਜ ਦਾ, ਹੈ ਨਾ? ਹਾਂਜੀ ਹਾਂਜੀ ਹਾਂਜੀ, ਕੋਈ ਨਸ਼ਾ ਨਹੀਂ ਗਾ ਜੀ। ਠੀਕ ਹੈ ਬੇਟੇ, ਤੁਹਾਡਾ ਨਾਮ ਕੀ ਆ? ਮਨਿੰਦਰ। ਮਨਿੰਦਰ, ਠੀਕ ਹੈ। ਤੁਹਾਡੇ ਪੜਦਾਦਾ ਜੀ ਨੇ? ਹਾਂਜੀ। ਹਾਂ ਠੀਕ ਹੈ, ਪਿਆਰ ਕਰਦੇ ਹੋ ਤੁਸੀਂ ਪੜਦਾਦਾ ਜੀ ਨੂੰ? ਹਾਂਜੀ। ਠੀਕ ਹੈ, ਉਹ ਵੀ ਤੁਹਾਨੂੰ ਲਾਡ ਕਰਦੇ ਨੇ? ਹਾਂਜੀ। ਠੀਕ ਹੈ। ਹਾਂ ਬੇਟੇ, ਤੁਹਾਡਾ ਕੀ ਨਾਮ ਹੈ? ਗੁਰਜੀਤ। ਗੁਰਜੀਤ ਸਿੰਘ, ਇਹ ਨੇ ਜੀ ਬਾਬਾ ਜੀ ਦੇ ਪੜਪੋਤਾ ਅਤੇ ਪੜਪੋਤੀ। ਹੋਰ ਵੀ ਬੱਚੇ ਨੇ ਜਿਹੜੇ ਕਿ ਸਕੂਲ ਗਏ ਹੋਏ ਨੇ, ਕਦੇ ਮੌਕਾ ਮਿਲੇ ਤਾਂ ਅਸੀਂ ਤੁਹਾਨੂੰ ਉਹਨਾਂ ਨੂੰ ਜ਼ਰੂਰ ਮਿਲਾਵਾਂਗੇ। ਗੁਰਜੀਤ, ਆਪਣੇ ਪੜਦਾਦਾ ਜੀ ਬਾਰੇ ਕੋਈ ਗੱਲਬਾਤ ਦੱਸੋਗੇ ਕੋਈ ਉਹਨਾਂ ਦੀ? ਹਾਂਜੀ, ਜਦੋਂ ਹਾਂਜੀ ਜਦੋਂ ਪੈਸੇ ਲਿਆਉਂਦੇ ਆ 5-5 ਰੁਪਏ ਦਿੰਦੇ ਆ ਜੀ ਤੁਹਾਨੂੰ? ਦਿੰਦੇ ਆ? ਹਾਂਜੀ। ਠੀਕ ਹੈ ਜੀ, ਫਿਰ ਚੀਜ਼ ਲੈ ਆਉਣੇ ਹੋ? ਹਾਂਜੀ। ਵੈਰੀ ਗੁੱਡ, ਬਹੁਤ ਵਧੀਆ। ਸਾਰਿਆਂ ਨੂੰ ਦੇ ਦਿੰਦੇ ਆ? ਹਾਂਜੀ। ਠੀਕ ਹੈ ਜੀ। ਤੁਹਾਨੂੰ ਸਰਦਾਰ ਗੁੱਗਾ ਸਿੰਘ ਜੀ
जो कि 103 साल दे हो चुके ने, ते उन्होंने अपनी जिंदगी दे तजर्बे दसे रौले बारे गल्लां कीतियां, ते उम्मीद करदे हां कि तुहानूं जरूर पसंद आईयां होणगीआं। अगली बार फिर एक नवें विशे दे नाल तुहाडे सामने रूबरू होवांगे, ते हुण असीं तुहानूं अपील करदे हां कि साडे चैनल नूं वध तों वध सबसक्राइब करो, जे शेयर नहीं कीता तां अगे शेयर करके सबसक्राइब करन लई कहो। बहुत बहुत धन्नवाद।